ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਠੀਕ ਠਾਕ ਹੋ? ਇੱਥੇ ਜਿਹੜੀ ਪ੍ਰੋਬਲਮ ਆ ਰਹੀ ਸੀ 2 ਘੰਟਿਆਂ ਵਿੱਚ ਸਾਰੀ ਟੈਂਕੀ ਖਾਲੀ ਹੋ ਜਾਂਦੀ ਸੀ ਅਤੇ ਆਪਾਂ ਕੀਤਾ ਹੱਲ। ਲੋਕੇਸ਼ਨ ਸੀ ਪਟਿਆਲਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਜੇ ਤੁਹਾਨੂੰ ਵੀ ਇੱਦਾਂ ਦੀ ਦਿੱਕਤ ਆ ਰਹੀ ਹੈ, ਟੈਂਕੀ 'ਚ ਪਾਣੀ ਖੜ੍ਹ ਨਹੀਂ ਰਿਹਾ ਅਤੇ ਜਾਂ ਲੈਂਟਰ ਲਗਾਤਾਰ ਚੋਂ ਰਿਹਾ, ਤਾਂ ਸਾਨੂੰ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਬੁੱਕ ਕਰਵਾ ਸਕਦੇ ਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਧੰਨਵਾਦ।